खालसा वाहिगुरु जी की फतेह। तुरकी बाणी आए तिन सभी चिंत मिटाई। श्री सुखमनी साहब जी के पाठ आप आरंभ किए सन जिन्हों के हने हने भोग पाए ने। अरदास की है सतगुर के चरणों में उपरंत हुक्मनामा सरवण किया है। सत संगत जी जेडे साडे भरा उच्ची इन्नी ठंड दे विच अपने हकों की खातर मोर्चा ला के बैठे ने, उन्होंने विच जेडे साडे वीर बच्चे बजुर्ग इन्नी ठंड विच जां एक्सीडेंट कईयां दे हो गए ने, कईयां नूं ते ठंड दे नाल अटैक होया, कई तकां दा वो जिहड़े चढ़ाई कर गए ने, उन्हां दी आत्मक शांति लई अते सतगुरु दे चरणां विच अरदास आपां सारिआं ने कीती है। साडा इत्थे बैठिआं दा जो पग है वो की है उसनूं आपां पछाणना, ते गुरु महाराज दे चरणां विच अरदासां बेनतीआं करनीआं कि सच्चे पातशाह बल बख्श असी इस जो हिंदुस्तान की गवर्नमेंट ने बिल पास किए हैं वो रद्द करने। इहदा बड़ा डूंघा इतिहास है कि इस तरीके नाल किस हिसाब दे नाल जिहड़ी हिंदुस्तान की जन्म सरकार है वो पंजाब नूं और सिखी नूं और किसानी नूं और जिहड़े देश दे हितू लोग आ उहनां दा मूंह किस तरह बंद करना चाहुंदी है। असीं कई वारी सोचते हैं कि ये साडे हित विच होवेगी, पता उदों लगदा कि जदों उहदा पासा पुट्ठा पै जांदा। जिस आजादी नूं सिखां ने लड़िया जिस आजादी की खातर उहनां नूं इह नहीं सी पता, भगत सिंह नूं इह नहीं सी पता कि इहनां ने मेरे पंजाब दा जां मेरी किसानी दा इस जवानी दा की नुकसान करना है। पर अज लोड़ है एक ही, जदों आपां सारे जाने एक हो गए गुरु महाराज के चरणों के विच अरदासां करांगे, सतगुरु के चरण परसांगे, इतों बड़ा कुछ मिलना, जो ही मिलना इतों ही मिलना। सतगुरु कृपा कर अपने सारिआं दे उत्ते, आपां सारे रल के इतों हमला मारीए और उत्थे दे जिहड़े किसान आ उहनां नूं भी पता लग जाए कि जिहड़ा बाहरला सिख है वो साडे नाल है, क्योंकि हालात कुछ गुरु घर हो गए आ करोना का करके असी इकट्ठ नहीं कर सकते गुरद्वारा साहबों के बच्चे। असी अपने गुरपुरब जिदा शानो शौकत ना मनाते नहीं मना सके, नगर कीर्तन होंगे सन विसाखी से वह नहीं कर सके, आप अरदास कर नहीं सच्चे पातशाह के चरणों में। सानू एक तो इस बीमारी तो छुटकारा पवे, दूसरा सिख जिहड़े आ उह कट्ठे हो के आपां जिन्ने भी आ उस वाहिगुरू दे के अरदासां करनियां कि उह जिहड़े किसान वीर भैण भरा उत्थे मोर्चा ला के बैठे ने उहनां नूं सफलता बख्शे। जिथे आपां अरदासां करनियां उत्थे बहुत वड्डा जिहड़े बाहरले मुल्कां दे विच सिख बैठे ने, होर मेरे भी किसानी नाल संबंधित ने, भावें उह हिंदू ने, भावें उह मुसलमान ने, भावें कोई होर ने, उह सारा अपना योगदान पा रहे हैं। पिंडां दे लोग आपो अपने पिंडां दे विचों इत्थे दे नौजवान इत्थे दे सियाणे उह उहनां दी मदद कर रहे कि तुसी भाई उत्थे ट्रालियां लै के जाओ, असीं पिंडां दे लोग तुहाडा खर्चा दिंदे आ। इह इक वड्डी मिसाल पैदा कीती है बाहरले लोकां ने। अज उत्थे जिहड़े लोग कहिंदे सी कि इहनां दा इक दो दिन दा कम है, उत्थे पक्के मोर्चे बणा के जिहड़े समर्पित ने किसानी नूं जां उहनां दे सपोर्टर ने बैठ गए ने। सो आपां इहदे नाल नाल रल के सारे जिन्ने भी आपां इत्थे इंग्लैंड अमेरिका कैनेडा सारे बैठे ना, आपां उहनां दी इक ढाल बन के खड़े। मैं कई बार सोचदा हाँ कि बहुत परिवारां ने वड्डा वड्डा सहयोग दित्ता, बहुत वड्डा मुंडा, ते असीं आस भी करदे हाँ क्योंकि जे किसानी उत्थों फिनिश हो गई जवानी दे नाल उन्होंने देखो की कुछ किया। पर मैं जदों असीं इतिहास पढ़ते भी एक दे मूहरे कोई चीज़ नहीं अटकती,
ਜੋ ਇੱਕ ਆ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਯੂਟਿਊਬ 'ਤੇ ਵੀ ਦੇਖਦਾ ਸੀ, ਇਹਨਾਂ ਨੇ ਬੜੇ ਪਖੰਡ ਕੀਤੇ, ਕਹਿੰਦੇ ਜੀ ਅਸ ਆਈ ਐਸ ਜਿਹੜੀ ਨਹਿਰ ਆ ਉਹਦਾ ਪਾਣੀ 'ਤੇ ਮੋਰਚਾ ਲਾ ਦਿੱਤਾ, ਉੱਥੇ ਉਹਨਾਂ ਨੇ ਉਹਨਾਂ ਨੂੰ ਘੁੱਟ ਕੇ ਭਜਾ ਦਿੱਤਾ, ਕਹਿੰਦੇ ਅਸੀਂ ਹਰਿਆਣਾ ਪੰਜਾਬ ਹੀ ਇੱਕ ਕਰਦੇ, ਸਾਨੂੰ ਪਾਣੀ ਦੀ ਲੋੜ ਹੀ ਨਹੀਂ। ਅਤੇ ਬਹੁਤ ਸ਼ਾਸਤਰ ਤਰੀਕੇ ਦੇ ਨਾਲ ਅੰਬਾਨੀ ਅਤੇ ਅੰਡਾਨੀ ਜਿਹੜੇ ਆ ਉਹ ਦੇਸ਼ ਨੂੰ ਮੁੱਲ ਖਰੀਦ ਕਰਕੇ ਉੱਥੇ ਰਾਜ ਬਣ ਕੇ ਬਹਿਣਾ ਚਾਹੁੰਦੇ, ਗਰੀਬਾਂ ਨੂੰ ਦਿਹਾੜੀ 'ਤੇ ਕਿਸਾਨਾਂ ਨੂੰ ਰੱਖਣਾ ਚਾਹੁੰਦੇ, ਪਰ ਸਿੱਖ ਕੌਮ ਇਹੋ ਜਿਹੀ ਆ ਜਿਹਨੇ ਵਿਗਾੜ ਚੁੱਕਿਆ। ਆਪਾਂ ਸਾਰੇ ਸਾਡੇ 'ਤੇ ਗੁਰੂ ਕਿਰਪਾ ਕਰੇ, ਹੁਣ ਦਾਸ ਬੇਨਤੀ ਕਰੇਗਾ, ਜਿਹੜੀ ਸਟੇਜ ਆ ਭਾਈ ਰਘਵੀਰ ਸਿੰਘ ਜੀ ਹੁਣ ਚਲਾਉਣਗੇ, ਇਸ ਕਿਉਂਕਿ ਅਸੀਂ ਖੜ੍ਹੇ ਪੈਰ ਹੀ ਜਦੋਂ ਪੜ੍ਹਿਆ ਵੀ ਸਾਨੂੰ ਅੱਜ ਦੇ ਦਿਨ ਗੁਰੂ ਘਰਾਂ ਦੇ ਵਿੱਚ ਉਹ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਮੈਂ ਦੇਖਿਆ ਉਹਦੇ ਵਿੱਚ ਬਿਲਕੁਲ ਸ਼ੋਰ 15-15, 16-16 ਸਾਲ ਦੇ ਨੌਜਵਾਨ ਭਜੰਗੀ, ਜਿਨ੍ਹਾਂ 'ਤੇ ਹਜੇ ਕਈਆਂ ਦੇ ਵਿੱਚ ਵਿਚਾਰਿਆਂ ਦਾੜੀ ਵੀ ਨਹੀਂ ਸੀ ਆਈ, ਔਰ ਉਹ ਬੰਦੇ ਸਾਡੇ ਕੋਲੋਂ ਆਪਣੇ ਇਸ ਸੰਸਾਰ ਦੇ ਵਿੱਚੋਂ ਚਲ ਗਏ। ਅਤੇ ਅਸੀਂ ਅਰਦਾਸ ਕਰੀਏ ਸਤਿਗੁਰ ਦੇ ਚਰਨਾਂ ਵਿੱਚ। ਅਤੇ ਦਾਸ ਨੇ ਜਦੋਂ ਇਹ ਮਨ ਵਿੱਚ ਆਈ, ਅਸੀਂ ਵਿਚਾਰ ਕੀਤੀ ਵੀ ਆਪਾਂ ਆਪਣੇ ਤੌਰ ਦੇ ਉੱਤੇ ਮਹਾਰਾਜ ਦੇ ਮੂਹਰੇ ਕੁਛ ਨਾ ਕੁਛ ਸਾਡਾ ਫਰਜ਼ ਬਣਦਾ, ਜਿੱਥੇ ਅਸੀਂ ਇਹ ਨਹੀਂ ਅਸੀਂ ਉੱਥੇ ਸਾਡੀਆਂ ਸੁਭਾਵਾਂ ਚੱਲਦੀਆਂ ਨੇ, ਉਹ ਭਾਈ ਰਘਵੀਰ ਸਿੰਘ ਹੁਣ ਦੱਸਣਗੇ। ਅੱਜ ਲੋੜ ਹੈ ਸਾਨੂੰ ਜਿੱਥੇ ਇੰਗਲੈਂਡ ਦੇ ਸਾਰੇ ਗੁਰਦੁਆਰੇ ਏਕੇ 'ਚ ਆਣ ਕੇ ਇਹੋ ਜਿਹਾ ਬਣਾਈਏ ਕਿ ਉਹਨਾਂ ਨੂੰ ਪਤਾ ਲੱਗ ਜਾਏ ਹਿੰਦੁਸਤਾਨ ਦੀ ਜਾਦਮ ਸਰਕਾਰ ਨੂੰ, ਕਿਸਾਨੀ ਦੇ ਨਾਲ ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਈਸਾਈ ਆ, ਕੋਈ ਇਸ ਨਾਲ ਸੰਬੰਧਿਤ ਹੈ। ਜੇ ਕਿਸਾਨੀ ਨਹੀਂ ਤਾਂ ਫਿਰ ਜਵਾਨੀ ਵੀ ਨਹੀਂ ਤਾਂ ਫਿਰ ਇਨਸਾਨੀ ਵੀ ਨਹੀਂ। ਅੱਜ ਸਾਡੇ ਕੋਲ ਇਹ ਮਾਦਾ ਸੀ ਅਤੇ ਅਸੀਂ ਦੁਨੀਆਂ ਦੇ ਉੱਤੇ ਲੰਗਰ ਲਾ ਦਿੱਤੇ, ਬਖਸ਼ਿਸ਼ ਗੁਰੂ ਨਾਨਕ ਦੇਵ ਮਹਾਰਾਜ ਜੀ। ਸੋ ਮੈਂ ਜਿਹੜੇ ਮੇਰੇ ਵੀਰ ਆਏ ਨੇ ਉਹਨਾਂ ਦਾ ਧੰਨਵਾਦ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਹਾਲਾਤ ਇੱਦਾਂ ਕਿ ਦੇ ਨੇ, ਗੁਰਦੁਆਰਿਆਂ 'ਤੇ ਵੀ ਬੜੀਆਂ ਕੰਡੀਸ਼ਨਾਂ ਨੇ। ਗੁਰੂ ਕਿਰਪਾ ਕਰੇ ਆਪਾਂ ਸਾਰਿਆਂ ਨੂੰ ਸਮਰਤ ਬਖਸ਼ੇ। ਦਸ ਬੇਨਤੀ ਕਰੇਗਾ ਭਾਈ ਰਘਵੀਰ ਸਿੰਘ ਨੂੰ ਉਹ ਸਟੇਜ ਦੇ ਉੱਤੋਂ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿਗਮਣ ਰਹੇ, ਗੁਰੂ ਰੂਪ ਖਾਲਸਾ ਸਾਧਨ ਜੀਓ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਕਰੋ, ਰਸਨਾ ਪਵਿੱਤਰ ਵੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਂ ਕੋਟਾਂ ਧੰਨਵਾਦ ਹੈ, ਜਿੱਥੇ ਆਪਾਂ ਸਾਰੀ ਦੁਨੀਆਂ ਦੇ ਵਿੱਚ ਕੱਲ੍ਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ 400 ਸਾਲਾ ਜਿਹੜਾ ਸ਼ਹੀਦੀ ਦਿਵਸ ਦੀ ਯਾਦ ਕਰਕੇ ਮਨਾਇਆ ਹੈ। ਪੂਰਾ ਸਾਲ ਹੀ ਜਿੱਦਾਂ ਸ਼ਤਾਬਦੀ ਮਨਾਈ ਜਾਣੀ ਹੈ, ਪਰ ਜਿਵੇਂ ਸਾਡੇ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਢਾਡੀ ਸਾਹਿਬ ਦੱਸ ਗਏ ਨੇ ਕਿ ਜਿਹੜਾ ਕੋਵਿਡ-19 ਕਰੋਨਾ ਵਾਇਰਸ ਕਰਕੇ ਜਿਹੜੇ ਪ੍ਰੋਗਰਾਮ ਹੈ ਉਹ ਸੀਮਤ ਹੁੰਦੇ ਹਨ, ਲੇਕਿਨ ਸਾਡੇ ਕੋਲ ਇੱਕ ਸਾਧਨ ਗੁਰੂ ਮਹਾਰਾਜ ਨੇ ਬਖਸ਼ਿਆ ਹੈ ਸੋਸ਼ਲ ਮੀਡੀਆ 'ਤੇ, ਉੱਥੇ ਸਾਡਾ ਜਿਹੜਾ ਆਪਣਾ TV KTV ਉਹ ਮਤਲਬ ਆਪਣੇ ਜਿਹੜਾ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਪਹੁੰਚਾ ਰਿਹਾ ਹੈ। ਇਸੇ ਤਰ੍ਹਾਂ ਵਾਜੇ ਕੌਮ ਤੋਂ ਅਤੇ ਭਾਈ ਕਪਤਾਨ ਸਿੰਘ ਜੀ ਦੇ ਪੇਜ ਦੇ ਉੱਪਰੋਂ ਪ੍ਰੋਗਰਾਮ ਇਹ ਜਿਹੜਾ ਲਾਈਵ ਹੋ ਰਿਹਾ ਆ। ਅਸੀਂ ਇਹ ਜਿਹੜਾ ਪ੍ਰੋਗਰਾਮ ਅੱਜ ਰੱਖਿਆ ਹੈ ਕਿਸਾਨਾਂ ਦਾ ਜਿਹੜਾ ਮੋਰਚਾ ਜਿਹੜਾ ਸੰਘਰਸ਼ ਤੋਂ ਚੱਲ ਰਿਹਾ ਉਹਨੂੰ ਮੁੱਖ ਰੱਖ ਕੇ ਰੱਖਿਆ ਹੈ। ਇੱਥੋਂ ਸਿਰਫ ਜਿੱਦਾਂ ਵੱਡੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਨਹੀਂ ਇਕੱਤਰ ਹੋ ਸਕੇ, ਲੇਕਿਨ ਘਰ ਘਰ ਪ੍ਰੋਗਰਾਮ ਪਹੁੰਚ ਰਿਹਾ ਹੈ। ਕੁਝ ਬੁਲਾਰੇ ਜਿਹੜੇ ਕਿਸਾਨਾਂ ਦੇ ਸੰਬੰਧ ਦੇ ਵਿੱਚ ਬੋਲਣਗੇ, ਜਿਨ੍ਹਾਂ ਨੂੰ ਤੁਸੀਂ ਘਰ ਬੈਠੇ ਉਹਨਾਂ ਦੇ ਵਿਚਾਰ, ਇਹ ਜਿਹੜਾ ਮੋਰਚਾ ਕਿਉਂ ਹੈ, ਕੀ ਗੱਲ ਕੀ ਆ, ਸਰਕਾਰ ਦੇ ਨਾਲ ਐਡਾ ਅੱਡਾ ਲੈਣਾ ਲੋੜ ਕਿਉਂ ਪੈ ਗਈ, ਇਹਦੇ ਸੰਬੰਧ ਦੇ ਵਿੱਚ ਜਿਵੇਂ ਸਾਡੇ ਸਤਿਕਾਰਯੋਗ ਡਾਕਟਰ ਗੁਰਨਾਮ ਸਿੰਘ ਜੀ ਪਹੁੰਚ ਚੁੱਕੇ ਹਨ, ਇਸੇ ਤਰ੍ਹਾਂ ਪ੍ਰਿੰਸੀਪਲ ਸੁਖਜਿੰਦਰ ਸਿੰਘ ਜੀ ਸੰਘਾ ਉਹ ਵੀ ਪਹੁੰਚਣਗੇ, ਉਹ ਵੀ ਆ ਰਹੇ ਨੇ, ਉਹਨਾਂ ਦੇ ਵੀ ਸਮਾਂ ਹੈ। ਅਤੇ ਸਿੱਖ ਕੌਂਸਲ ਵੱਲੋਂ ਭਾਈ ਗੁਰਮੇਲ ਸਿੰਘ ਜੀ ਕੰਦੋਲਾ ਸਾਹਿਬ ਨੂੰ ਬੇਨਤੀ ਕੀਤੀ ਸੀ, ਲੇਕਿਨ ਉਹਨਾਂ ਦੇ ਨੁਮਾਇੰਦੇ ਅਤੇ ਸਾਡੇ ਜਿਹੜਾ ਇੰਟਰਨੈਸ਼ਨਲ ਪੰਥਕ ਦਲ ਦੇ ਵੀ ਨੌਜਵਾਨ ਮੈਂਬਰ ਹਨ ਭਾਈ ਵਿਕਰਮ ਸਿੰਘ, ਉਹ ਪਹੁੰਚ ਚੁੱਕੇ ਆ। ਅਤੇ ਹੋਰ ਵੀ ਜਿੱਦਾਂ ਜਿਹੜੇ ਵੱਖ ਵੱਖ ਬੁਲਾਰੇ ਗੁਰੂ ਘਰਾਂ ਦੇ ਪ੍ਰਬੰਧਕ ਆ ਉਹਨਾਂ ਨੂੰ ਵੀ ਆਪਾਂ ਸਮਾਂ ਜਿਹੜਾ ਦੇਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਆਪਾਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਹਨ। ਅਤੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ, KTV ਵੱਲੋਂ, ਆਵਾਜ਼ੇ ਕੌਮ TV ਵੱਲੋਂ ਅਤੇ ਗੁਰਦੁਆਰਾ
ਹੈ ਜਿਹੜਾ ਗੁਰੂ ਨਾਨਕ ਗੁਰਦੁਆਰਾ ਪ੍ਰਿੰਸਫੀਲਡ ਆ ਇਹਨਾਂ ਦੇ ਪ੍ਰਬੰਧ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਗਰਾਮ ਆ ਬਹੁਤ ਸ਼ੋਰਟ ਨੋਟਸ ਦੇ ਉੱਤੇ ਅਰੀਕਿਆ ਗਿਆ ਉਹਨਾਂ ਮਹਾਨ ਨੌਜਵਾਨਾਂ ਦੇ ਬੱਚਿਆਂ ਦੇ ਅਤੇ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਜਿਹੜੇ ਨਾਨਕਸਰ ਵਾਲੇ ਮਤਲਬ ਜਿਹੜੇ ਉੱਥੇ ਬਹੁਤ ਹਾਦਸਿਆਂ ਦਾ ਸ਼ਿਕਾਰ ਹੋ ਗਏ ਅਤੇ ਕਈਆਂ ਨੂੰ ਜਿੱਦਾਂ ਮੋਰਚੇ ਦੇ ਵਿੱਚ ਜਿਹੜੇ ਘਰੋਂ ਗਏ ਸਨ ਉੱਥੇ ਜਿਹੜੇ ਆ ਆਪਣੀ ਸ਼ਹਾਦਤ ਪ੍ਰਾਪਤ ਕਰ ਗਏ ਬਹੁਤ ਲੋਕਾਂ ਦਾ ਖਿਆਲ ਹੈ ਕਿ ਇਹਨੂੰ ਸ਼ਹਾਦਤ ਕਿਉਂ ਕਹਿੰਦੇ ਹਾਂ ਭਾਈ ਇਹ ਮੋਰਚਾ ਲੱਗਾ ਹੋਇਆ ਜਿਵੇਂ ਜੱਤੋਂ ਦਾ ਮੋਰਚਾ ਸੀ ਗੰਗਸਰ ਦਾ ਮੋਰਚਾ ਸੀ ਹੋਰ ਮੋਰਚੇ ਸੀ ਇਹ ਮੋਰਚਿਆਂ ਦੇ ਪਰਥਾਏ ਉਹਨਾਂ ਨੇ ਜਿਹੜੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਹਨ ਸੋ ਅਸੀਂ ਉਹਨਾਂ ਨੂੰ ਮਤਲਬ ਜਿਹੜਾ ਬੰਦਾ ਆਪਣੇ ਘਰੋਂ ਜਾਂਦਾ ਕੋਈ ਕਿਸੇ ਤਰ੍ਹਾਂ ਸਹਿਯੋਗ ਪਾਉਂਦਾ ਕੋਈ ਕਿਸੇ ਤਰ੍ਹਾਂ ਪਾਉਂਦਾ ਇਸੇ ਹੀ ਤਰ੍ਹਾਂ ਸੰਤ ਰਾਮ ਸਿੰਘ ਜੀ ਉਹਨਾਂ ਨੇ ਆਪਣੇ ਨੋਟ ਦੇ ਵਿੱਚ ਲਿਖਿਆ ਲੋਕਾਂ ਨੇ ਆਪਣੇ ਜਿਹੜੇ ਵੱਡੇ ਵੱਡੇ ਉਹਨਾਂ ਨੂੰ ਅਵਾਰਡ ਮਿਲੇ ਸੀ ਉਹ ਮੋੜ ਦਿੱਤੇ ਲੇਕਿਨ ਮੈਂ ਜਿਹੜਾ ਗੁਰੂ ਮਹਾਰਾਜ ਵੱਲੋਂ ਜਿਹੜੀ ਜ਼ਿੰਦਗੀ ਮਿਲੀ ਆ ਇਹ ਮੋਦੀ ਦੇ ਮਤਲਬ ਜਿਹੜੀ ਸਰਕਾਰ ਆ ਉਹਦੇ ਸਿਰ 'ਤੇ ਆਪਣਾ ਠੀਕਰਾ ਭੰਨ ਰਿਹਾ ਅਤੇ ਆਪਣੀ ਜਿਹੜੀ ਸ਼ਹਾਦਤ ਦੇ ਰਿਹਾ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰੀ ਅਤੇ ਆਪਣਾ ਸਰੀਰ ਤਿਆਗ ਦਿੱਤਾ ਸੋ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ ਸਭ ਤੋਂ ਪਹਿਲਾਂ ਉਹਨਾਂ ਸਮੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਅਰਦਾਸ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਆਤਮਕ ਸ਼ਾਂਤੀ ਬਖਸ਼ੇ ਜਿਹੜੇ ਕਾਰਜ ਲਈ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਅਕਾਲ ਪੁਰਖ ਮਹਾਰਾਜ ਉਹ ਜਿਹੜਾ ਮੋਰਚਾ ਲਗਾਇਆ ਉਹਦੇ ਵਿੱਚ ਸਾਨੂੰ ਸਫਲਤਾ ਪ੍ਰਾਪਤੀ ਜਿਹੜੀ ਹੈ ਜਿੱਤ ਬਖਸ਼ੇ ਸੋ ਆਪਾਂ ਹੁਣ ਪ੍ਰੋਗਰਾਮ ਆਰੰਭ ਕਰਦੇ ਹਾਂ ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਜੀ ਬੁਲਬਰਹਿਪਟਨ ਤੋਂ ਗੁਰਦੁਆਰਾ ਗੁਰੂ ਕਾ ਨਿਵਾਸ ਉਹਦੇ ਮੁੱਖ ਸੇਵਾਦਾਰ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਪੰਜ ਸੱਤ ਮਿੰਟ ਲਈ ਆਪਣੇ ਵਿਚਾਰ ਜਿਹੜੇ ਰੱਖਣ ਉਹਨਾਂ ਤੋਂ ਬਾਅਦ ਜਿਹੜੇ ਅਗਲੇ ਬੁਲਾਰੇ ਹੋਣਗੇ ਉਹ ਆਪ ਜੀ ਦੇ ਸਨਮੁੱਖ ਹੋਣਗੇ ਅਗਲੇ ਬੁਲਾਰੇ ਮੈਂ ਡਾਕਟਰ ਗੁਰਨਾਮ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਤਿਆਰ ਰਹਿਣ ਅਤੇ ਉਹ ਜਿਹੜਾ ਆਪਣਾ ਵਿਚਾਰ ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਵਿੱਚ ਮੀਡੀਆ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਮੀਡੀਆ ਦੇ ਨਾਲ ਜੁੜੇ ਹੋਏ ਆ ਮੈਂ ਤਾਂ ਇਹ ਕਹਾਂਗਾ ਕਿ 1984 ਤੋਂ ਤੁਰੇ ਹੋਏ ਆ ਅਤੇ ਇੱਕ ਪੰਜਾਬ ਲਈ ਫਿਕਰਮੰਦ ਹਨ ਉਹ ਸਾਨੂੰ ਆਪਣਾ ਨਰਸ਼ ਜੀ ਦੱਸਣਗੇ ਵੇਦੇ 'ਚ ਸਾਨੂੰ ਕੀ ਕਰਨਾ ਚਾਹੀਦਾ ਸੋ ਆਓ ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਜੀ ਬੁਲੋ ਰਹਿਪਨ ਤੋਂ ਉਹਨਾਂ ਦੇ ਵਿਚਾਰ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਨਕ ਨੀਮਾ ਜੋ ਚੱਲੇ ਲੱਗੀ ਨਾ ਤੱਤੇ ਵਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਤ ਸੰਗਤ ਜੀਓ ਆਓ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਸਭ ਤੋਂ ਪਹਿਲਾਂ ਮੈਂ ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦਾ ਕੱਲ੍ਹ ਦਿਨ ਸੈਕੜੇ 400 ਸਾਲਾਂ ਸ਼ਹੀਦੀ ਪੁਰਬ ਉਹ ਜਿਹੜਾ ਕਿ ਗੁਰੂ ਘਰ ਨਿਵਾਸ ਵਿੱਚ ਮਨਾਇਆ ਗਿਆ ਸੀ ਮੈਂ ਆਪ ਸੰਗਤਾਂ ਨੂੰ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦੇ ਸ਼ਰਧਾ ਦੇ ਫੁੱਲ ਭੇਟ ਕਰਦਾ ਨਾਲੇ ਹੀ ਅੱਜ ਜੋ ਇਹ ਕਾਨਫਰੰਸ ਰੱਖੀ ਗਈ ਹੈ ਬ੍ਰਿੰਸਫੀਲਡ ਗੁਰਦੁਆਰਾ ਵਿੱਚ ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਭਾਈ ਰਵੀਰ ਸਿੰਘ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਇਹ ਜੋ ਸੰਘਰਸ਼ ਇੰਡੀਆ ਵਿੱਚ ਚੱਲ ਰਿਹਾ ਕਿਉਂ ਚੱਲਿਆ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਸੀ ਇਹ ਫੇਲ ਹੋ ਚੁੱਕੀਆਂ ਸਰਕਾਰ ਚਾਹੇ ਕਾਂਗਰਸ ਦੀ ਹੋਵੇ ਸਰਕਾਰ ਚਾਹੇ ਅਕਾਲੀਆਂ ਦੀ ਹੋਵੇ ਸਰਕਾਰ ਚਾਹੇ ਬੀਜੇਪੀ ਦੀ ਜਿਹੜੀ ਕਿ ਅੱਜ ਮੌਜੂਦਾ ਸਰਕਾਰ ਹੈ ਇਹਨਾਂ ਨੇ ਹਮੇਸ਼ਾ ਹੀ ਸਾਨੂੰ ਲਾਰੇ ਲਾਏ ਅੱਜ ਤੋਂ ਨਹੀਂ ਸਨ 1947 ਤੋਂ ਹੀ ਅਸੀਂ ਇਹ ਇਹਨਾਂ ਦਾ ਸਹਿ ਜੋ ਵੀ ਕਹਿੰਦੇ ਇਹਨਾਂ ਨੂੰ ਅਸੀਂ ਚੱਲਦੇ ਆਏ ਲੇਕਿਨ ਅੱਜ ਜੋ ਸਮੇਂ ਦੀ ਸਰਕਾਰ ਨੇ ਕੀਤਾ ਸਾਡੇ ਕਿਸਾਨ ਵੀਰ ਸਾਡੇ ਮਜ਼ਦੂਰ ਭਰਾ ਉਹ ਕਿਉਂ ਸਾਨੂੰ ਆ ਕੇ ਉੱਥੇ ਧਰਨਿਆਂ 'ਤੇ ਬਹਿਣਾ ਪਿਆ ਕਿਉਂ ਇਹਨਾਂ ਨੇ ਜੋ ਰਾਜਨੀਤਿਕ ਗੰਦੀ ਰਾਜਨੀਤਿਕ ਗੰਦੀ ਸੋਚ ਸੀ ਉਹ ਸੋਚ ਅੱਜ ਸਾਡੇ ਜਿਹੜੇ ਬੱਚੇ ਆ ਸਾਡੇ ਭਰਾ ਆ ਉਹ ਪੜ੍ਹੇ ਲਿਖੇ ਆ ਉਹਨਾਂ ਨੇ ਇਹਨਾਂ ਦੀ ਸੋਚ ਨੂੰ ਨਹੀਂ ਮੰਨਿਆ ਕਿਉਂਕਿ ਜੋ ਮਤੇ ਪਾਸ ਕੀਤੇ ਸੀ 3 ਕਾਲੇ ਕਾਨੂੰਨ ਉਹਨਾਂ ਦੇ ਵਿੱਚ ਬਹੁਤ ਕੁਝ ਹੀ ਲਿਖਿਆ ਗਿਆ ਸੀ
जिहड़ा कि असीं सब कुछ गवा गए, लेकिन नहीं, गुरु महाराज की बख्शिश होई। गुरु नानक पातशाह ने सानू एक किया, एक असी निशान थले बह गए। असी उत्थे ये नहीं देखिया कि मैं केड़ी पार्टी का बंदा, मैं केड़ी दा हैगा, लेकिन उस पार्टी तो उच्चे उठ के असी धरना लाया। पहलो पंजाब विच लगा, रेलां रुकिया गईयां, तां भी गौरमेंट सेंटर दे कोई कानां दे विच गूंज नहीं भरती, ना ही साडे सीएम दे। ਉਹ ਸੀਐਮ ਸਾਡਾ ਇੱਦਾਂ ਦਾ ਕਹਿੰਦਾ ਜੀ ਮੇਰੇ ਜੇਬੀ ਚ ਅਸਤੀਫਾ ਆ। ਮੈਂ ਟੈਲੀਵਿਜ਼ਨ ਤੇ ਵੀ ਪਹਿਲਾਂ ਕਿਹਾ ਸੀ ਅੱਜ ਤੋਂ 6 ਹਫ਼ਤੇ ਵੀ ਸੀਐਮ ਸਾਹਿਬ ਜੇ ਤੁਸੀਂ ਆਪਣੀ ਜੇਬੀ ਵਿੱਚ ਹੀ ਰੱਖਦੇ ਹੋ, ਕੁਛ ਐਕਸ਼ਨ ਕਰਕੇ ਵੀ ਦਿਖਾਓ। ਐਕਸ਼ਨ ਇਹ ਗੌਰਮੈਂਟਾਂ ਤਾਂ ਕਰਨ ਜੇ ਇਹਨਾਂ ਨੇ ਨਾਲ ਸੈਂਟਰ ਸਰਕਾਰ ਦੇ ਰਲ ਕੇ ਮਤੇ ਨਹੀਂ ਪਾਸ ਕੀਤੇ। ਇਹਨਾਂ ਨੇ ਮਤੇ ਪਾਸ ਕੀਤੇ, ਉਹ ਝੱਲਣਾ ਸਾਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆ। लेकिन मोदी सरकार को यह नहीं सीगा पता कि असी ये पंजाब के किसान ये दिल्ली आके भी बह जूंगे। लेकिन साध संगत जी, आप उस गुरु के सिख हाँ, उस गुरु गोबिंद सिंह के सिख हाँ, कोई भी पहाड़ मोहरे आए तो वह भी कर देवे परे। लेकिन अज साडे वीरां ने सानू दिखा दिता, जिन्हें भी नाके लाए सी परां कीते गए, साडे ते गंदे पानी सिटे गए, लेकिन अज असी दिल्ली दे विच सानू बैठिया नू हफ्ते ही हो गए, लेकिन सरकार दे फिर भी कोई गूंज नहीं कन्नां दे विच काज हुंदी। वह क्यों नहीं हुंदी? उन्हां नू दर्द नहीं। असी वह पंजाबी आ, वह सिख्या गुरु दे जिन्हां ते ना मुगलां ने ना अंग्रेजां ने किसे ने भी साडे ते कदी दर्द नहीं की। लेकिन मोदी सरकार को असं दस देना चाहते हैं कि तुम तिने कानून ये जड़े आ ये वापस लो, तां किते थले झाती मार के देखो। वो भी किसी दी बजुर्ग मां भैन भरा ने जड़े अज ठंडियां हवा विच रोड़ां ते सुते पए आ, कि ये सरकार को दंद नहीं? हाँ, असी हर वर्ल्ड दे विच हर थां सरदार बैठे ने, हर थर रैलियां हुई, रैलियां तो करनिया पे इतने दौरमेंटा भी पता लगे, लेकिन साढ़े जोड़े लीडर उत्थे सूझवान हैं, बहुत सोहना काम कर रहे हैं। पर असी इंग्लैंड तो कनेडा अमेरिका तो जिथे जिथे भी असी बैठे हाँ, असी उन्होंने भरावों का सहयोग देवे दिते भी रहेंगे। पर जोड़े साढ़े छोटे वीर बजुर्ग अपनिया जाना उतो कुरबान कर गए अरदास, उन्होंने वालों अपने गुरद्वारा साहब की प्रबंधक कमेटी वालों, मेरे नाल वीर मेरे आए प्रबंधक कमेटी के, असी उन्होंने शरदा के फुल भेट करते हैं। लेकिन उन्ना चर असी दिल्लियों नहीं जावे जिन्ना चर साढ़े कानून वापस नहीं किए जाते। लेकिन एक दो मैसेज मैं जरूर देना चाहना हाँ। मैसेज ये अडवाणी अडानी जिन्होंने आपो अपने बड़े बड़े गोदाम बनाए, गोदाम तो बनते सीगे, लेकिन साड़िया स्टेट दी जिहड़ियां सरकारां दी समय समय दी सरकारां सी उन्होंने उस वेले क्यों नहीं आवाज उठाई? वह सानू बाद दे विच उन्हां नू ये भी पुछना सानू चाहीदा आ वी तुसीं समय समय दी सरकारां ने सानू क्यों नहीं दस्या? ये जिहड़ियां चीज़ां सानू होर सानू हुशियार होना पैणा है कि आने वाले समय में भी जिहड़ियां सरकारां बन तां कि वह अपने स्टेट दियां स्टेट यह हुंदा जे कोई राजे बन गए तो साडियां जिहड़ियां परजा की आ वी वह साडी परजा भुखी तो नहीं मरी जिद्दां कि महाराज रणजीत सिंह दा राज सीगा। वह कई बार कंबड़ी मार के भी आ जांदा सी, लेकिन मैनूं नहीं पता, मैं अपने बजुर्गों तो सुनिया, वह आके देखता सी मेरे राज विच कोई मेरा वीर कोई भैण कोई भुखी तो नहीं सुती पई। इतने एक बार जाते पे थे महाराज रणजीत सिंह, एक औरत लोहे के थाल लेके खड़ गई। वो कहता माता को पुछता तू कल ही खड़ी है? माता कहती कि तेरे हाथ लाने वे सोना बन जाता। वो सोना तो बनता सीगा कि वो सरदार महाराज रणजीत सिंह जिन्होंने एक अख नहीं देखा हर थ एकता की गल की कि मेरा किसान
ਜਾਂ ਕੋਈ ਮੇਰਾ ਮੇਰੀ ਟਾਈਮ ਦੇ ਵਿੱਚ ਜਿਹੜੀ ਮੇਰੀ ਵਰਜਾ ਹੈਗੀ ਭੁੱਖੀ ਤਾਂ ਨਹੀਂ ਹੈ, ਲੇਕਿਨ ਅੱਜ ਦੇ ਰਾਜਨੀਤਿਕ ਉਹਨਾਂ ਨੇ ਇੱਕ ਲੁੱਟੇ ਪਾ ਲਈ ਹੈ। ਜਿੱਦਾਂ ਕਿ ਅਡਵਾਨੀ ਉਹਨਾਂ ਨੂੰ ਲੈ ਲਓ, ਉਹਨਾਂ ਨੇ ਆਪਾਂ ਨੂੰ ਉਹਨਾਂ ਦੀਆਂ ਜਿੱਥੇ ਜਿੱਥੇ ਵੀ ਸਟੋਰ ਹਨ ਜੋ ਵੀ ਉਹਨਾਂ ਦੀ ਸੇਮ ਹੈ ਉਹਨਾਂ ਨੂੰ ਬਾਈਕਾਟ ਕਰ ਦਿਓ। ਮੈਂ ਤਾਂ ਆਪਣੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਸੰਘਰਸ਼ ਵਿੱਚ ਅਸੀਂ ਤੁਹਾਡੇ ਨਾਲ ਆ, ਜੋ ਕੁਛ ਵੀ ਸਾਡੇ ਕੋਲ ਪ੍ਰਾਣ ਹੋਊਗਾ ਅਸੀਂ ਤੁਹਾਨੂੰ ਦੇਵਾਂਗੇ। ਸੋ ਅਰਦਾਸ ਬਾਹਲਾ ਨਹੀਂ ਕਹਿੰਦਾ, ਇੱਥੋਂ ਦੀ ਕਮੇਟੀ ਦਾ, ਗੁਰਦੁਆਰਾ ਸਾਹਿਬ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।